ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਰਿਤ ਅਰੋੜਾ ਔਰ ਮੈਂ ਕੈਂਗਨ ਦੇ ਵਿੱਚ ਇਨੈਜਿਕ ਦੇ ਵਿੱਚ ਡਿਸਟ੍ਰੀਬਿਊਟਰ ਹੈ ਇੰਟਰਨੈਸ਼ਨਲ। ਮੈਂ ਅੱਜ ਗੱਲ ਕਰਨ ਆਇਆ ਸੀ ਸਾਡੇ ਨੇੜੇ ਤੇ ਇੱਕ ਪਿੰਡ ਭਗਤੂਆਣਾ ਵਿਖੇ ਦੁਲੜ ਫੈਮਿਲੀ ਦੇ ਘਰ ਅਸੀਂ ਕੋਈ 8 ਮਹੀਨੇ ਪਹਿਲਾਂ ਇੱਕ ਮਸ਼ੀਨ ਇੰਸਟਾਲ ਕੀਤੀ ਸੀ। ਉਸ ਬਾਰੇ ਅੱਜ ਮੈਂ ਜਦ ਪਤਾ ਲੈਣ ਆਇਆ ਤਾਂ ਉਹਨਾਂ ਨੂੰ ਕਾਫੀ ਅੱਛਾ ਲੱਗਿਆ ਤੇ ਮੈਂ ਅੱਜ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚਿਆ ਹੋਇਆ ਸੀ। ਮੇਰੇ ਨਾਲ ਬੈਠੇ ਹੈ ਸੇਵਾਜੀਤ ਸਿੰਘ ਦੁਲੜ ਸਾਹਿਬ। ਇਹਨਾਂ ਨੂੰ ਪੁੱਛਦੇ ਕਿ ਇਹਨਾਂ ਨੂੰ ਕੀ ਬੈਨੀਫਿਟ ਲੱਗੇ ਇਸ ਮਸ਼ੀਨ ਨਾਲ। ਹਾਂਜੀ ਸਰ। ਹਾਂਜੀ ਅਮਰਿਤ ਜੀ, ਹੋਰ ਠੀਕ ਹੋ? ਠੀਕ ਹੈ ਜੀ, ਠੀਕ ਹੈ। ਤੁਹਾਨੂੰ ਕੀ ਵਧੀਆ ਲੱਗਿਆ ਜੀ ਇਸ ਮਸ਼ੀਨ ਦਾ? ਸਾਰਾ ਕੁਝ ਹੀ ਠੀਕ ਲੱਗਿਆ ਜੀ। ਮਸ਼ੀਨ ਦਾ ਤਾਂ ਬਹੁਤ ਵਧੀਆ ਆਇਆ, ਰਿਜ਼ਲਟਸ ਆਏ ਆ, ਬਹੁਤ ਵਧੀਆ ਬੈਨੀਫਿਟਸ ਆਏ ਆ। ਕਾਫੀ ਮੇਰਾ ਸਕਿਨ ਦੀ ਮੈਨੂੰ ਪ੍ਰੋਬਲਮ ਸੀ, ਕਾਫੀ ਮੂੰਹ ਮੇਰਾ ਸਾਫ਼ ਹੋਇਆ ਅੱਗੇ ਨਾਲੋਂ ਤੇ weight ਵੀ ਮੈਂ ਲੂਜ਼ ਕਰਿਆ। ਹਾਂਜੀ ਹਾਂਜੀ, ਤੇ ਮਤਲਬ ਜਿੰਨਾ ਵੀ ਕਹਿ ਦਈਏ ਕਿ ਆਪਣਾ ਅੱਗੇ ਮੇਰਾ ਸਾਹ ਚੜ੍ਹਦਾ ਸੀਗਾ। ਕੋਈ ਟੈਬਲੇਟ ਲੈਂਦੇ ਸੀ ਉਹਦੇ ਲਈ? ਹਾਂਜੀ, ਮੈਂ ਟੈਬਲੇਟ ਤਾਂ ਬਲੱਡ ਪ੍ਰੈਸ਼ਰ ਦੀ ਲੈਂਦਾ ਸੀਗਾ ਤੇ ਕੋਲੇਸਟ੍ਰੋਲ ਦੀ ਲੈਂਦਾ ਸੀਗਾ। ਠੀਕ ਹੈ। ਜਿਹੜੀ ਕੋਲੇਸਟ੍ਰੋਲ ਦੀ ਤਾਂ ਮੇਰੀ ਛੁੱਟੀ ਗਈ, ਜਮਾਂ ਮੈਂ ਯੂਜ਼ ਹੀ ਨਹੀਂ ਕਰੀ 8 ਮਹੀਨਿਆਂ ਤੋਂ। ਠੀਕ ਹੈ। ਤੇ ਕੋਈ ਮੈਨੂੰ ਪ੍ਰੋਬਲਮ ਨਹੀਂ ਆ ਰਹੀ। ਅੱਗੇ ਜੇ ਮੈਂ ਛੱਡ ਦਿੰਦਾ ਸੀਗਾ ਤਾਂ ਮੈਨੂੰ ਆਪੇ ਸਾਹ ਚੜ੍ਹਨ ਲੱਗ ਜਾਂਦਾ ਸੀ, ਜਿਵੇਂ ਆਪਾਂ ਬਹਿੰਦੇ ਆ ਹਾਂਜੀ ਹਾਂਜੀ, ਜਾਂ ਆਪਾਂ ਪਏ ਆ ਫਿਰ ਵੀ ਆਪੇ ਸਾਹ ਜੇ ਵਾਂਗੂ ਹੋ ਜਾਂਦਾ ਸੀਗਾ। ਤੇ ਹੁਣ ਤਾਂ ਕੋਈ ਬਿਲਕੁਲ ਹੀ ਨਹੀਂਗਾ। ਰਨਿੰਗ ਕਰ ਲਈਏ ਚਾਹੇ ਸਵਿਮਿੰਗ ਕਰਦੇ ਆ, ਕੋਈ ਫਰਕ ਹੀ ਨਹੀਂਗਾ। ਹਾਂਜੀ, ਬਿਲਕੁਲ ਰਿਲੈਕਸਡ ਆ ਜੀ। ਫੈਮਿਲੀ 'ਚ ਵੀ ਵਧੀਆ ਰਿਜ਼ਲਟ ਲੱਗਦੇ? ਹਾਂ, ਫੈਮਿਲੀ 'ਚ ਵੀ ਵਧੀਆ। ਬੱਚਿਆਂ ਦੀ ਹਾਈਟ ਦਾ ਫਰਕ ਪੈ ਚੱਲਿਆ ਜੀ। ਠੀਕ ਹੈ। ਹਾਂਜੀ, ਕੋਈ weight ਵਗੈਰਾ ਲੂਜ਼? weight ਵੀ ਮੈਂ ਲੂਜ਼ ਕਰਿਆ। 8 ਕਿਲੋ weight ਲੂਜ਼ ਹੋਇਆ ਮੇਰਾ। ਠੀਕ ਹੈ। ਉਹਦੇ 'ਚ ਕੀ ਐਂ ਸੀਗਾ, ਕੋਈ ਐਕਸਰਸਾਈਜ਼ ਵੀ ਨਹੀਂ ਕੋਈ ਜ਼ਿਆਦਾ ਕਰੀ ਜਾਂ ਕੋਈ ਆਪਾਂ ਜਿਮ ਵੀ ਨਹੀਂ ਜੁਆਇਨ ਕਰਿਆ ਤੇ ਵੈਸੇ ਹੀ ਬਸ ਇਹਦੇ ਨਾਲ ਪਾਣੀ ਨਾਲ ਹੀ ਇਹ ਜਿਹੜਾ ਸਾਰਾ ਬੈਨੀਫਿਟ ਹੋਇਆ। ਤੁਸੀਂ ਮੈਨੂੰ ਇੱਕ ਦਿਨ ਉਹ ਕਹਿ ਰਹੇ ਸੀ ਕਿ ਤੁਹਾਡੀ ਨੀਂਦ ਦੇ ਵਿੱਚ ਕੋਈ ਫਰਕ ਪਿਆ? ਨੀਂਦ ਦੇ ਵਿੱਚ ਵੀ ਫਰਕ ਪਿਆ ਜੀ, ਘਰਾੜਿਆਂ ਨੂੰ ਵੀ ਫਰਕ ਪਿਆ। ਅੱਗੇ ਮੈਂ ਘਰਾੜੇ ਬਹੁਤ ਮਾਰਦਾ ਸੀਗਾ। ਠੀਕ ਹੈ। ਮੇਰੇ ਮਸ਼ੀਨ ਵੀ ਲੱਗੀ ਵੀ ਸੀ ਘਰਾੜੇ ਵਾਲੀ। ਠੀਕ ਹੈ। ਇੱਕ ਉਹ ਮਸ਼ੀਨ ਆਉਂਦੀ ਆ, ਉਹ ਇੱਥੇ ਨੱਕ ਤੇ ਚੜ੍ਹ ਕੇ ਤੇ ਉਹ ਕਾਫੀ ਹੈਗਾ, 60,000 ਦਾ ਪ੍ਰੋਜੈਕਟ ਆ। ਉਨੀ ਯੂਜ਼ ਕਰਦੇ ਹੋ? ਹਾਂਜੀ, ਹੁਣ ਤਾਂ ਬਹੁਤ ਘੱਟ, ਹੁਣ ਲੋੜ ਹੀ ਨਹੀਂ ਪੈਂਦੀ ਕਿਉਂਕਿ ਨਹੀਂ ਤਾਂ ਅੱਗੇ ਮੈਨੂੰ ਜਦੋਂ ਮੈਂ ਡਰਾਈਵਿੰਗ ਕਰਦਾ ਸੀ ਮੈਨੂੰ ਪ੍ਰੋਬਲਮ ਆਉਂਦੀ ਸੀ ਦਿਨੇ। ਠੀਕ ਹੈ। ਉਹ ਨੀਂਦ ਆਉਂਦੀ ਸੀਗੀ ਗੱਡੀ ਚਲਾਉਂਦੇ ਨੂੰ ਜਾਂ ਹੋਰ, ਕਿਉਂਕਿ ਉਨੀ ਰਿਲੈਕਸੇਸ਼ਨ ਮਿਲਦੀ ਨਹੀਂ ਸੀ ਬੋਡੀ ਨੂੰ। ਹਾਂਜੀ ਹਾਂਜੀ। ਤੇ ਹੁਣ ਮੈਨੂੰ ਜਦੋਂ ਦਿਨੇ ਮੈਂ ਵਧੀਆ ਰਹਿਣਾ, ਆਪਣਾ ਕੋਈ ਫਰੈਸ਼ ਰਹਿਣਾ ਤੇ ਉਹਦੇ ਕਰਕੇ ਮੈਂ ਹੁਣ ਤਾਂ ਬਸ ਭੁੱਲ ਹੀ ਗਿਆ ਲਾਉਣੀ ਮਸ਼ੀਨ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਔਰ ਮੈਂ ਚਾਹੂੰਗਾ ਕਿ ਤੁਸੀਂ ਕੋਈ ਸਮਾਜ ਨੂੰ ਮੈਸੇਜ ਦੇਣਾ ਚਾਹੋਗੇ? ਹਾਂ, ਸਮਾਜ ਨੂੰ ਤਾਂ ਜੀ ਅਸੀਂ ਪੂਰਾ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਬੰਦਾ ਇਹ ਲਵਾ ਸਕਦਾ ਜਾਂ ਉਹ ਤਾਂ ਜ਼ਰੂਰ ਲਵਾਵੇ। ਇੱਕ ਵਾਰ ਐ ਨਾ ਸੋਚੇ ਕਿ ਇਹ ਮਹਿੰਗੀ ਆ ਮਸ਼ੀਨ, ਇਹਦੇ ਨਾਲ ਕੀ ਉਹਦੇ ਨਾਲ ਤੁਹਾਨੂੰ ਹੋਰ ਬੜੇ ਬੈਨੀਫਿਟਸ ਮਿਲਣਗੇ। ਤੁਹਾਡੇ ਡਾਕਟਰਾਂ ਦਾ ਖਰਚਾ ਘਟੂਗਾ, ਤੁਹਾਡੀ ਦਵਾਈਆਂ ਦਾ ਖਰਚਾ ਘਟੂਗਾ ਤੇ ਤੁਹਾਨੂੰ ਕੋਈ ਪ੍ਰੋਬਲਮ ਰਹਿਣੀ ਨਹੀਂ। ਜ਼ਰੂਰ ਲਵਾਉਣੀ ਚਾਹੀਦੀ ਹੈ ਜੀ। ਥੈਂਕ ਯੂ ਜੀ। ਔਰ ਮੈਂ ਇੱਕ ਚੀਜ਼ ਹੋਰ ਕਿ ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਪੈਸੇ ਜਿਹੜੇ ਲੱਗੇ ਹੱਕ ਦੇ ਕੰਮ ਦੇ ਰਹੇ ਅਸੀਂ ਤੁਹਾਡੇ ਪੈਸੇ ਕਿਤੇ ਵੇਸਟ ਤਾਂ ਨਹੀਂ ਕਰਵਾਏ? ਨਾ ਜੀ, ਨਾ ਅਸੀਂ ਤਾਂ ਤੁਹਾਨੂੰ ਐਂ ਸਮਝਦੇ ਵੀ ਤੁਸੀਂ ਤਾਂ ਸਾਨੂੰ ਇੰਜਲ ਬਣ ਕੇ ਟੱਕਰੇ ਹੋ ਕਿ ਤੁਸੀਂ ਤਾਂ ਗੋਡ ਕਰਨੀ ਹੋ। ਜਿਹੜਾ ਇੱਕ ਵਧੀਆ ਗੋਡ ਨੇ ਭੇਜਿਆ ਤੁਹਾਨੂੰ ਮੈਸੇਜ ਦੇ ਕੇ ਵੀ ਜਾ ਕੇ ਉਹਨਾਂ ਦੀ ਮਸ਼ੀਨ ਲਾਓ, ਤੇ ਅਸੀਂ ਤਾਂ ਇਸ ਚੀਜ਼ ਦਾ ਬਹੁਤ ਤੁਹਾਡਾ ਥੈਂਕਸ ਕਰਦੇ ਹਾਂ ਜੀ। ਥੈਂਕ ਯੂ ਅਮਰਿਤ ਜੀ। ਥੈਂਕ ਯੂ ਸਰ। ਥੈਂਕ ਯੂ ਜੀ। ਹਾਂਜੀ ਹਾਂਜੀ, ਥੈਂਕ ਯੂ ਜੀ, ਆਲ ਆਫ ਯੂ।